نستعین اهدنا الصراط المستقیم صراط الذین انعمت علیہم غیر المغضوب علیہم ولا الضالین. بسم اللہ الرحمن الرحیم. قل هو الله احد الله الصمد لم یلد ولم یولد ولم یکن له کفوا احد. بسم اللہ الرحمن الرحیم. صلی علی محمد آل محمد واجل فرج آل محمد باواز بلام سلوات. دعائے وارث کائنات تو رٹورایا قبول فرماوے. بانیان دا پر خلوص ہے تمام بارم بادشاہ اپنی بارگاہ وچ قبول فرماوے. مومن مومنات بیمار ان مالک صحت دےوے. مرحومین دے اللہ پاک درجات بلند فرماوے. بالخصوص بانیان دے جملہ مرحومین دے ذکر حسین دے صدقے اللہ درجات بلند فرماوے. بادشاہ دا ظہور ہوئے بی بی دا گھر وسے تواریاں ساری اکھی لکھن مناسب سمجھو تو ایک سلوات پڑھ لیو بابا. بسم اللہ اعوذ باللہ السميع العليم من الشيطان اللعين الرجيم. بسم الله الرحمن الرحيم. الصلوات نہیں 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 اونچی صلوات پڑھو بابا. تھوڑا آواز کھولو. الحمد للہ رب العالمین الصلاۃ والسلام علی اشرف الانبیاء والمرسلین صلوات وعلی اخیہ وزیرہ وخلیفتہ وابن عمہ امیر المومنین صلوات والا سیدت الجلیلات مقدسات طاہرت المطہرہ عالمت العاملہ صدیقت الکبرہ المدفونت سر جل دفنوئی ڈھلی ہوئی رات آئی والمغزوبت جہرن جل لٹی چٹا دی آئی سیدت النسائل عالمین تھمن کر کے سلوات شبیر دی ذاکر حسین میری کیتی مجلس جائیں ایجاد پہلی مجلس پڑی سی شام دے وچ جدا تھائیے سائیں یار ایڈا سونا رو رہے ہو تساں بت پڑھا بابا. بسم اللہ پہلی مجلس پڑھی ہے شام دے وچ لڈا تھائیے سائیں. بسم اللہ کر پہلی مجلس پڑھی سی شام دے وچ لڈا تھائیے سائیں کے نہ سنائے بھائی. بسم اللہ کرا بسم اللہ ادا پیا دو جی مجلس قبر معصوم تیجی پڑی اس شاعر بھرا دے چوتھی مجلس پڑی سی وطن تے ڈڈا لگیے گل دکھیا واہ واہ
ਵਾਹ ਵਾਹ ਵਰਪਣਾ ਭਾਈ। ਚੌਥੀ ਮਜਲਿਸ ਬਣੀ ਸੀ ਵਤਨਾ ਤੇ ਜਦਾ ਲੱਗੀ ਗੱਲ ਚਲੋ ਇੱਕ ਬੰਦ ਮੈਂ ਵੀ ਆਪਣਾ ਚਾ ਅਲਮ ਨਿਸ਼ਾਨ ਮਦੀਨਾ ਵਿੱਚ ਤੇ ਬਸ਼ੀਰ ਕੀਤੇ ਐਲਾਨ ਕਰੋ ਬੰਦ ਬਾਜ਼ਾਰ ਮਦੀਨਾ ਦੇ ਆਈ ਬੈਠੀਏ ਬੇਅੰਤ ਵਾਹ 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 ਅੱਗੇ ਰੁਲੀਏ ਛਤਰੀ ਸ਼ਹਿਰਾਂ ਵਿੱਚ ਤੁਹਾਡੀ ਚਾਦਰ ਹਿੰਦੀ ਮਹਿਮਾਨ ਆਈਏ ਮਿਲਣ ਆਪਣੀ ਭਤਰੀ ਜੀ ਕੁਲਦਾ ਸ੍ਰੀ ਵਤਨ ਦਰਸ਼ਾ ਆਈਏ ਮਿਲਣ ਆਪਣੀ ਭਤਰੀ ਜੀ ਕੁਲਦਾ ਸ੍ਰੀ ਵਤਨ ਦਾ ਮੈਂ ਬਿਸਮਿਲਾ ਕਰਾਂ ਬਾਬਾ ਯਾਰ ਸੋਹਣੇ ਰੋਨੇ ਹੋ ਬਾਈ ਸਫਦਰ ਖਾਨ ਭੇਰਾ ਭੇਰਾ ਆਈ ਤਾਂ ਭੇਣ ਹੀ ਭੇਣ ਆਈ ਇਜ਼ਾਫੀ ਗੱਲਾਂ ਮੈਨੂੰ ਆਉਂਦੀਆਂ ਨਹੀਂ ਕੀਤੀਆਂ ਕਲਾ ਨੇ ਸਿਰਫ ਜ਼ਿਕਰ ਹੁਸੈਨ ਮੈਂ ਆਖਿਆ ਭੇਰਾ ਭੇਰਾ ਆਈ ਤੂੰ ਚੁੱਪ ਕਰ ਗਈ ਪੂਰੀ ਇਹ ਕਭੀ ਮਨਸ਼ਾਏ ਸ਼ਬੀਰ ਨਾ ਹੋਤੀ ਗਰ ਉਨਕੇ ਮਦਦਗਾਰ ਜੇ ਹਮਸ਼ੀਰ ਜ਼ਿਕਰ ਦੀ ਕਸਮ ਇਹ ਖੂਨ ਛੁਪਾ ਜਾਤਾ ਘਰ ਬਿਨਤੇ ਅਲੀ ਕੀ ਬਾਜ਼ਾਰ ਕੇ ਹਰ ਮੋੜ ਪੇ ਤਕਰੀਰ ਨਾ ਹੋਤੀ ਧੀਆਂ ਦੇ ਪਰਦਿਓ ਇਸੇ ਘਰ ਦੇ ਮੁਹੰਮਦ ਦੇ ਘਰ ਦੇ ਹੁਸੈਨ ਦੇ ਕਤਲ ਤੋਂ ਪਹਿਲੇ ਮੁਸਲਮਾਨ ਚਾਰ ਕਤਲ ਪਚਾ ਗਏ ਨਿੰਦਰ ਪੈ ਗਏ ਮੇਰੇ ਬਾਅਦ ਹੁਣ ਕਿਬਲਾ ਪੜ੍ਹਨਾ ਪੁੱਛਿਆ ਚਾ ਤੇਰੇ ਨਬੀ ਕੋਈ ਜ਼ਹਿਰ ਮਿਲੇ ਬਤੂਲ ਦੇ ਬਾਬੇ ਕੋਈ ਜ਼ਹਿਰ ਮਿਲੇ ਕਾਤਿਲ ਦਾ ਨਾਂ ਨਹੀਂ ਗਿਣ ਸਕਦਾ ਤੂੰ ਪਚਾ ਗਏ ਕਤਲ ਬਤੂਲ ਦੇ ਪਿਓ ਦਾ ਜਿਹੜੇ ਚੁੱਪ ਬੈਠੇ ਹੋ ਤੇ ਨਿੰਦਰ ਬੈਠੇ ਹੋ ਨਬੀ ਦੀ ਧੀ ਚਿੱਟੀ ਕੁੱਠਾ ਨੇ ਸੈਯਦਾਂ ਝੋਲੀ ਚ ਖੜਾ ਸ਼ਾਲਾ ਛੋਟੇ ਬਾਲਾਂ ਦੀਆਂ ਮਾਵਾਂ ਨਾ ਮਰੇ ਮੈਂ ਸਭ ਕਿੱਥੇ ਹਾਂ ਬਿਸਮਿਲਾ ਕਰਾਂ ਸਜਾ ਭਾਈ ਜਾਨ ਤ੍ਰੀਠਾ ਨਹੀਂ ਆਈ ਬਤੂਲ ਦਫਨ ਠੀਕ ਜਾਈ ਹਸਨੈਨ ਘਰ ਰੋਂਦੇ ਆ ਅਲੀ ਪੁੱਤਰ ਘੋਂਗੇ ਨਾਲ ਲਾਏ ਬਈ ਮੈਂ ਤਾਂ ਕੋਈ ਝੱਟ ਚੁੱਪ ਕਰੇ ਨੇ ਉਹ ਮਦੀਨੇ ਦੀ ਤ੍ਰੀਠੀ ਗੱਲੀ ਹੈ ਦੀਗਰ ਦਵੇਲੇ ਸਜੀ ਅੰਜ ਨਾਲ ਅਮੀਰ ਪੁੱਤਰੇ ਖਬੀ ਅੰਜ ਨਾਲ ਗਰੀਬ ਪੁੱਤਰੇ ਮੈਂ ਕੋਈ ਜ਼ਿਕਰ ਨਹੀਂ ਕਸਮ ਹੈ ਸਾਹਮਣੇ ਗੱਲੀ ਹੈ ਬਾਬਾ ਤ੍ਰਾਏ ਬੰਦੇ ਖੜੇ ਹਨ ਹਸਨਾ ਦੇ ਬਾਬਾ ਇਹ ਗੱਲੀ ਹਸਨ ਹੈ ਖੇਡੇ ਅਲੀ ਆਧੇ ਵਜਾ ਕੇ ਰੋਕਿਆ ਦਾ ਜਿਹੜਾ ਆਧੀ ਵਿੱਚ ਖੜਾ ਹੈ ਅੰਮਾ ਕੋਈ ਹੀ ਮਾਰਾ ਹੈ ਵਾਹ ਵਾਹ ਮੈਂ ਸਹਿਬ ਪੜਦਾ ਰਹਿਣਾ ਸੁਣ ਕਰ ਤੂੰ ਤੇ ਮੈਂ ਕਾਤਿਲ ਦਾ ਨਾਂ ਨਹੀਂ ਗਿਣ ਸਕਦੇ ਜਵਾਨੀ ਮਾਣੇ ਬਚੜਾ ਗਿਣ ਸਕਦੇ ਹੈ ਪਚਾ ਗਏ ਮੁਹੰਮਦ ਦੀ ਧੀ ਦਾ ਕਤਲ ਉਮਤੀ ਯਾਰ ਰਸੂਲ ਮੁਹੰਮਦ ਗਰੀਬ ਹੀ ਤੇਰੀ ਮੇਰੀ ਧੀ ਕੋਈ ਛਿੜਕ ਚੜੇ ਵੇ ਬੰਦੇ ਕਤਲ ਕਰਦੇ ਸਨ ਰਸੂਲ ਦੀ ਧੀ ਕਤਲ ਥੀ ਗਈ ਹੈ ਕਾਤਿਲ ਦਾ ਨਾਂ ਨਹੀਂ ਗਿਣਾ ਦਿੰਦੇ ਜੀਓ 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 ਅਲੀ ਕੋ ਮਹਿਰਾ ਮੇ ਮਸਜਿਦ ਦੀ ਕੁੱਠਾ ਨੇ ਭਾਈ ਜੀ 40 ਹਿਜਰੀ 19 ਰਮਜ਼ਾਨ ਦੀ ਧੰਮੀ ਜਿਹਦੇ ਕੋਲ ਪੁੱਛੋ ਅਲੀ ਕੋ ਕਾਇਮ ਮਾਰੇ
ਅਕਸ਼ਰ ਅਬਦੁਲ ਰਹਿਮਾਨ ਇਬਨ ਮੁਲਜ਼ਮ ਸਰ ਮਾਰੀ ਅਲੀ ਦੁਨੀਆ ਛੋੜੀ ਜ਼ਿਕਰ ਦੀ ਕਸਮ ਅਬਦੁਲ ਰਹਿਮਾਨ ਇਬਨ ਮੁਲਜ਼ਮ ਕਿਰਾਏ ਦਾ ਕਾਤਲ ਹੈ ਭਾਈ ਭੇਜਾ ਕਹੇ ਹੈ ਰਾਤੀ ਰਿਹਾ ਕਿੱਥੇ ਲਾਲਚ ਕੇ ਰਿਹਾਈ ਮਸਜਿਦ ਵਿੱਚ ਪਹੁੰਚਾ ਕੌਣ ਵੀ ਹੈ ਭਾਈ ਜਾਨ ਨਾਂ ਨਹੀਂ ਖੇਲਣ ਦਿੰਦੇ ਪਚਾ ਗਏ ਕਤਲ ਬਤੂਲ ਦੇ ਪੁੱਤਰ ਕੋ ਚਿੱਟੇ ਨਹੀਂ ਕੋ ਕੁੱਠਾ ਨੇ ਜਿਹਦੇ ਕੋਲ ਪੁੱਛੋ ਹਸਨ ਅਮੀਰ ਦਾ ਕਾਤਲ ਕੌਣ ਅਕਸਨ ਜੋ ਦਾ ਬਿੰਤੇ ਅਸ਼ਸ ਜ਼ਹਿਰ ਦਿੱਤਾ ਤੇ ਦੁਨੀਆ ਛੋੜੀ ਛੱਡੋ ਸਹਾਰ ਤਾਂ ਦਿੱਤਾ ਜੋ ਦਾ ਤੀਰ ਕਹਿ ਮਾਰਨ ਮਈਆ ਦੀ ਇੱਕ ਤੀਰ ਨਹੀਂ ਸੱਤਰ ਤੀਰ ਭੇੜੀ ਹੱਥਾਂ ਨਾਲ ਕੱਢਾਈ ਮੁਲਤਾਨ ਦਾ ਮੂਮੈਨ ਆ ਹਰ ਕੋਈ ਭੁਲਾ ਸਕਦਾ ਹੈ ਜਿਹੜੀ ਹੱਥਾਂ ਨਾਲ ਕੱਢਦੀ ਰਹੀ ਉਹ ਤਾਂ ਨਹੀਂ ਵਾਹ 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 ਭਾਈ ਸਫਦਰ ਖਾਨ ਜੋਧਾ ਮਲਾਉਣਾ ਤੱਕ ਜ਼ਹਿਰ ਆਇਆ ਕਿਵੇਂ ਸਹੂਲਤਕਾਰ ਦਾ ਨਾਂ ਨਹੀਂ ਖਿਲਾ ਦਿੰਦੇ ਬਾਬਾ ਪਚਾ ਗਏ ਕਤਲ ਹੁਸੈਨ ਕੋ ਕੁੱਠਾ ਨੇ ਜੰਗਲ ਵਿੱਚ ਚੁੱਪ ਕਰ ਗਏ ਹੱਦ ਨਿਗਾਹ ਤੱਕ ਆਬਾਦੀ ਕੋਈ ਨਹੀਂ ਸਿਰਫ ਕੁੱਠਾ ਨੇ ਕੋਹ ਕੇ ਬਾਜ਼ੀ ਹੁਲਾ ਦਿੱਤਾ ਨੇ ਨਹੀਂ ਨਾ ਹੋਵੇ ਰਾਤ ਹੋਵੇ ਸ਼ੀਆ ਦਾ ਘਰ ਨਾ ਹੋਵੇ ਸੁਣੀ ਨਾ ਹੋਵੇ ਸੁਣੀ ਦਾ ਨਾ ਹੋਵੇ ਖੈਰ ਮੁਸਲਿਮ ਦਾ ਹੋਵੇ ਬੂਆ ਹਲਾ ਬੰਦਾ ਬਹਿਰਾ ਹੋਵੇ ਉਹਦੇ ਕੋਲ ਕੁਝ ਹੁਸੈਨ ਦਾ ਕਾਤਲ ਬਗੈਰ ਸੋਚੇ ਸਮਝੇ ਅਕਸੀ ਯਦੀਦ ਇਹ ਵੀ ਅਲੀ ਦੀ ਧੀ ਦੀ ਮਿਹਨਤ ਮੈਂ ਕੁਝ ਜ਼ਿਕਰ ਦੀ ਕਸਮ ਹੈ ਸਫਦਰ ਖਾਨ ਦੀ ਤਾਂ 15 ਬੰਦੇ ਰਹਿੰਦੀ ਹੈ ਖੁਤਬਾ ਸ਼ੁਰੂ ਕਰ ਲੈਂਦੀ ਹੈ ਸ਼ਾਨ ਏ ਤੌਹੀਦ ਸ਼ਾਨ ਏ ਰਿਸਾਲਤ ਇਮਾਮਤ ਇਸਮਤ ਅੱਲਾ ਗਵਾਹ ਹੈ ਲੋਕਾਂ ਦੇ ਪਾਸੇ ਦੇ ਕੇ ਜੀ ਤੁਸੀਂ ਹੋ ਕੌਣ ਲੋਕ ਖੁਸ਼ ਥੀ ਕਿ ਆਧਨ ਮੁਸਲਮਾਨ ਹੈ ਬੀਬੀ ਆਧੀ ਕਲਮਾ ਕਹਿੰਦਾ ਪੜ੍ਹਦੇ ਆਧਨ ਮੁਹੰਮਦ ਦਾ ਬੀਬੀ ਆਧੀ ਕਿਹੜਾ ਮੁਹੰਮਦ ਲੋਕ ਆਦੇਨ ਮੁਹੰਮਦ ਮਦੀਨੇ ਵਾਲਾ ਬੀਬੀ ਆਧੀ ਇਹ ਵਤ ਉਲਟਾ ਦੇਖੋ ਪਹਿਲੀ ਸ਼ਾਨ ਤੇ ਉਹਦਾ ਪੁੱਤਰੇ ਮੈਂ ਉਹਦੀ ਧੀ ਆ ਲੱਖ ਦਫਾ ਸੱਯਦ ਆਦਾ ਮੈਂ ਬਿਸਮਿਲ੍ਲਾ ਪੂਰੀ ਇਹ ਕਭੀ ਮਨਸ਼ਾਏ ਸ਼ਬੀਰ ਨਾ ਹੋਤੀ ਡਰ ਇਨਕੀ ਮਦਦਗਾਰ ਜੇ ਹਮਸ਼ੀਰ ਇਹ ਖੂਨ ਛੁਪਾ ਜਾਤਾ ਇਹ ਕੋਈ ਪਚਾ ਵਨੇ ਨਾ ਬੇਰਾ ਪਚਾ ਕੇ ਵੱਲ ਲਈ ਇਤਨੀ ਮਿਹਨਤ ਕੀਤੀ ਇਸ ਨਾ ਹੁਸੈਨ ਪਚਾਵਣ ਤੇ ਜਦਾ ਵੱਲੀ ਇਹ ਸੱਕੇ ਬੇਰਾ ਸੁਣਾਤਾ ਨਹੀਂ ਚੁੱਪ ਕਰ ਗਏ ਹੋ ਮੁਹੰਮਦ ਹਨਫੀਆ ਜਨਾਬ ਫਿਜ਼ਾ ਤੋਂ ਪੁੱਛਿਆ ਇਹਨਾਂ ਮੇਰੀ ਭੈਣ ਆ ਵੀ ਅੱਗੇ ਸੀ ਵੱਡੀ ਕੀਮਤ ਭਰੀ ਅਲੀ ਜਿਹੀ ਹੁਸੈਨ ਬਚਾਵਣ ਤੇ ਭਾਈ ਸਫਦਰ ਖਾਨ ਮੈਂ ਉਹ ਕਈ ਦਫ਼ਾ ਜਾ ਦੇਖਾਇਆ ਜਿੱਥਾਂ ਬੀਬੀ ਦੇ ਖੈਮੇ ਲੱਗੇ ਨੇ ਮਦੀਨੇ ਤੋਂ ਬਹਿਰ ਇਵੇਂ ਸਿਮਤ ਪਜਾਨਬ ਲੰਮੇ ਵਾਲੇ ਪਾਸੇ ਮਦੀਨਾ ਚੁੰਡੀ ਤਾਂ ਉਭੇ ਵਾਲੇ ਪਾਸੇ ਬੀਬੀ ਦੇ ਖੈਮੇ ਲੱਗੇ ਨੇ ਮੁਸਲਮਾਨਾਂ ਹੁਣ ਉੱਥਾਂ ਪਾਣੀ ਛੋੜਾ ਹੋਏ ਬਸ਼ੀਰ ਆਂਦਨ ਤੇ ਬਿਦਤ ਕਰਨ ਸਦ ਬਸ਼ੀਰ ਕੋ ਮੇਰੇ ਆਵਣ ਦੀ ਮਦੀਨੇ ਇਤਲਾਹ ਦੇਵੇ ਬਸ਼ੀਰ ਕੋ ਹੁਕਮ ਸ਼ਹੀ ਹੋਇਆ ਮਾਊ ਦਾ ਸੰਦਰਾ ਬਧਸ ਕਾਲ ਆਲਮ ਚਾਹੇ ਬਾਬਾ ਟੁਰਦਾ ਮਦੀਨੇ ਦੋਏ ਦੇਹ ਦਾ ਕਰ ਬਲਾ ਦੋਏ ਅਰੇ ਪੀਓ ਅਕਬਰ ਦਾ ਮੈਂ ਕਿਹੜੀ ਕਿਹੜੀ ਗੱਲ ਦੱਸਾਂ ਹੈਰਾਨ ਥੀ ਗਏ ਸੈਯਦਾ ਮਦੀਨੇ ਦੀਆਂ ਦੀਵਾਰਾਂ ਦੇ ਕਰੀਬ ਪਹੁੰਚਿਆ ਜਿੱਥੇ ਸ਼ਾਹਜ਼ਾਦੇ ਉਮਰ 19 ਸਾਲ ਹੈ ਚਿਹਰੇ ਤੇ ਜਨਾਬ ਅਬਾਸ ਸਲਾਮ ਜਲਾ ਦੇ ਬਸੀਰ ਦਾ ਲਿਬਾਸ ਇਵੇਂ ਖੜੇ ਇਵੇਂ ਕਹਿੰਦਾ ਹੋਇਆ ਬਸੀਰ ਹਟੇ ਸ਼ਾਹਜ਼ਾਦਾ ਸਲਾਮ ਸਰ ਚਾਕੇ ਦਾ ਚਾਚਾ ਲੱਖ ਸਲਾਮ ਆਦਾ ਇੱਥੇ ਕਿਉਂ ਖੜੇ ਆਦਾ ਆਪਣਾ ਕੰਮ ਕਰ ਮੈਂ ਕੋਈ ਅੱਜ ਦਾ ਖਾਣਾ ਬਸੀਰ ਦੇ ਕਲਾਂ ਦਾ ਖਾਣੇ ਆਦਾ ਦੂਜਾ ਸਾਲ ਹੈ ਖੜਾ ਕਿਉਂ ਮੈਂ ਅਦਰ ਸਜਾ ਦੀ ਇੰਤਜ਼ਾਰ ਹੈ ਬਸ਼ੀਰ ਅਦਰ ਸ਼ਾਂਤ ਮਨ ਖੜਾ ਦੇ ਵਫਾ ਨਹੀਂ ਰਹਿੰਦੀ ਜਿਹਦਾ ਨੌਕਰ ਆ ਸਾਰਾ ਨਹੀਂ ਧੁੱਪ ਤੇ ਸਮ ਕੇ ਰੋਂਦੀ ਹੈ ਬਸ਼ੀਰ ਅਦਰ ਕਹਿੰਦਾ ਨੌਕਰ ਹੈ ਅਦਰ ਅੱਖਾਂ ਬੰਦ ਕਰ ਬਸ਼ੀਰ ਅੱਖਾਂ ਬੰਦ ਕੀਤੀਆਂ ਨਾ ਤੇ ਜਾਣਦਾ ਹੋਵੇਂ ਤਾਂ ਅਕਬਰ ਦੀ ਭੈਣ ਦਾ ਨੌਕਰ ਯਾਰ ਇਹਦੇ ਸੋਹਣੇ ਰੋਂਦੇ ਹੋ ਜਵਾਨੀ ਹੋਈ ਭਾਈ ਬਾਬਾ ਅੱਗੂ ਬਸ਼ੀਰ ਤੁਰੇ ਪਿੱਛੋਂ ਸ਼ਾਹਜ਼ਾਦਾ ਟੁਰੇ ਮਦੀਨੇ ਦੀ ਪਹਿਲੀ ਗਲੀ ਵਿੱਚ ਪਹਿਲਾ ਕਦਮ ਰੱਖਣ ਸਲੋਕਾਂ ਦੁਕਾਨਾਂ ਛੋੜੀਆਂ ਸਾਹਮਣੇ ਹਨ ਸਲਾਮ ਅਲੈਕਮ ਸਲਾਮ ਕੌਣ ਹੈ ਕਿੱਥੋਂ ਹੈ ਕਿਨ ਮਨ ਨਹੀਂ ਬਸ਼ੀਰਾ ਦੇ ਹਯਾ ਨਿਵੇ ਆਉਂਦਾ ਅੱਜ ਵਸਦੇ ਪਏ
ਆਦੇ ਯਾਰ ਤੂੰ ਹੀ ਕੌਣ ਆਦੇ ਮੁਹੰਮਦ ਦੀ ਕਬਰ ਤੇ ਆਓ ਪਤਾ ਲੱਗ ਹੋਇਆ ਸੀ ਜੋ ਮੈਂ ਕੌਣ ਆ ਮੁਲਤਾਨ ਦਾ ਮੋਮਿਨਾ ਨਬੀ ਦੀ ਕਬਰ ਦੇ ਪਵਾਂ ਦੀ ਆ ਕੇ ਇਵੇਂ ਬੈਠੇ ਜਿਵੇਂ ਨਮਾਜ਼ ਦੀ ਤਸ਼ਹੁਦਿਨ ਮਹਦਨ ਮੁਹੰਮਦ ਦੀ ਕਬਰ ਤੇ ਟੱਕਰ ਮਾਰ ਕਦੇ ਪਰਚਾਉਣੀ ਹੋ ਗਈ ਮੁਜਾਵਰ ਮਾਰਾ ਗਈ ਧੀਆਂ ਵੱਲ ਆਈਆਂ ਨੀ ਵਾਹ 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 ਜਿਹੜੇ ਹਾਜੀ ਬੈਠੇ ਜੋ ਉਮਰਾ ਕਰ ਰਹੇ ਹੋ ਇਹ ਨਬੀ ਦੀ ਮਸਜਿਦ ਦੇ ਬਤੂਲ ਦਾ ਘਰ ਹੈ ਦੇਖ ਆਇਓ ਸ਼ਾਹਜ਼ਾਦਾ ਭੱਜਦਾ ਇੱਥੇ ਹੀ ਡਾਰੀ ਬੈਠੀ ਇਸ ਗਾਜ਼ੀ ਦੀ ਅੰਮਾ ਗੱਲ 'ਚ ਬਈ ਪਾ ਕੇ ਦਿਖਾਇਓ ਸਾਡੀ ਕਿਸਮਤ ਗਾਜ਼ੀ ਦੀ ਅੰਮਾ ਦੀ ਕਿਸਮਤ ਦੇ ਵਹਿਣ ਵਧਾ ਕਰਦੇ ਕਹੀਂ ਕੁਝ ਆਖਾ ਜਾਂਦਾ ਡਾਰੀ ਕਹੀਂ ਕੁਝ ਆਖਾ ਹੋਵੇ ਸਾਡਾ ਕੋਈ ਰਹਿ ਗਿਆ ਜਿਹੜਾ ਬਦਲੇ ਕਿੰਨੇ ਤੁਹਾਡੇ ਡਾਰੀ ਉਜੜ ਗਏ ਹੈ ਕਾਲੇ ਕੱਪੜੇ ਕਾਲਾ ਲਮੇ ਬਾਦਸ਼ਾਹ ਦੀ ਕਬਰ ਤੇ ਟੱਕਰ ਮਾਰ ਕੇ ਦੇ ਮੁਜਾਵਰ ਕੁਛ ਨਹੀਂ ਤੂੰ ਸਾ ਅਕਬਰ ਦੇ ਪਿਓ ਦੇ ਬਗੈਰ ਹੀ ਕਬਰ ਦਾ ਮੁਜਾਵਰ ਖਾਉਣੇ ਆਪਣੀ ਚਾਦਰ ਨਾਲ ਪੁੱਤਰ ਦੀ ਅੱਖੀ ਸਾਫ ਕਰਕੇ ਵੀ ਤੂੰ ਚੁੱਪ ਕਰ ਮਰ ਵੈਸੀ ਅਕਬਰ ਦੀ ਭੈਣ ਵਾਹ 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 ਸਾਰੀਆਂ ਗੱਲਾਂ ਛੋੜਾਂ ਹਰ ਕੁਝ ਟੁਰ ਪਿਆ ਮਿਲਣੀ ਵਾਸਤੇ ਭੈਣ ਅਲੀ ਅਕਬਰ ਦੀ ਬਾਬਾ ਟੁਰ ਪਈ ਸਹੇਲੀਆਂ ਕੁਆ ਦੀਆਂ ਮੇਰੇ ਘਰ ਨਾ ਹੋਏ ਆਉਂਦੀਆਂ ਫੇਰਾਵਾਂ ਮੋਈਏ ਵੱਲ ਨਹੀਂ ਆਏ ਆਦੀ ਚਾਰ ਸੱਜਣਾ ਕੋ ਨਾ ਮਿਲ ਸਾਂ ਗਾਜ਼ੀ ਦੀ ਅੰਮਾ ਦੀ ਕਹਿ ਕੋ ਕਹਿ ਕੁਆ ਦੀ ਇੱਕ ਤਾਂ ਤੇਰੇ ਪੁੱਤਰ ਅੱਬਾਸ ਕੋ ਗਾਜ਼ੀ ਦੀ ਅੰਮਾ ਦੀ ਸਾਡਾ ਦੁਆਰੇ ਨੌਕਰ ਹੈ ਦੂਜਾ ਕਹਿ ਕੋ ਨਾ ਮਿਲ ਸੇ ਆਦੀ ਅਸਗਰ ਦੀ ਮਾਂ ਤ੍ਰੀਜਾ ਕਹਿ ਕੋ ਨਾ ਮਿਲ ਸੇ ਆਦੀ ਜਮਨੀ ਬੁਰਕਾ ਚਾਹੀ ਪੈਂਦੀਆਂ ਜਿਹੜੀ ਬਾਬੇ ਦਿੱਤੀ ਆਈ ਚਾਦਰ ਵੀਰ ਦੀ ਬੰਦੀ ਬੈਠੀ ਉਹ ਸਿੰਧ ਸਰ ਤੇ ਕਰੇ ਸਾਂ ਦੁਆ ਕਰੇ ਸਾਂ ਅਕਬਰ ਦੇ ਸਾਹਮਣੇ ਨਵੇਂ ਸਾਂ ਕੰਢ ਵਾਲੇ ਪਾਸ ਲੱਗੀ ਹੋਏ ਸਾਂ ਦਾਮਨ ਨੱਪ ਕੇ ਅਕਸਾ ਮੁਬਾਰਕ ਕੋ ਵੀ ਠੀਕ ਹੈ ਸ਼ਾਦੀ ਚਲੋ ਮੈਂ ਖੁਦਾ ਨਾਲ ਨਾਵੇਂ ਘਿਣ ਗਿਆ ਪੱਲੂ ਹੀ ਬਚ ਗਈ ਆਈ ਜਾਨੀ ਚੜ ਗਈ ਵੀ ਬਨਲੀ ਵੀ ਆ ਗਈ ਵੀ ਵਾਹ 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 ਚੌਥਾ ਕੱਕੂ ਨਾ ਮਿਲ ਸੇ ਆਦੀ ਬਾਬੇ ਕੋ ਨਾ ਮਿਲ ਸੇ ਗਾਜ਼ੀ ਦੀ ਅੰਮਾ ਦੀ ਤੂੰ ਜਾਣ ਤੇਰੇ ਰਿਸ਼ਤੇਦਾਰ ਨਿੰਦਰ ਨਾ ਕਰੇ ਬਾਬਾ ਮੈਨੂੰ ਲਿਖੇ ਇਹਨੂੰ ਭੇਣ ਟੁਰੀ ਉਹਨੂੰ ਭੇੜਾ ਤਲੀਆਂ ਟੇਕ ਕੇ ਉੱਠੇ ਹੇ ਇਜਾਜ਼ਤ ਬੀਬੀ ਦੀ ਕਿਨਵੇਂ ਨੇ ਆਦੇ ਖੈਮੇ ਦੇ ਬੂਹੇ ਤੇ ਆਲੀਏ ਫੁੱਫੀ ਆਦੀ ਵਹਿੰਦਾ ਕਿਉਂ ਹੈ ਆਦੇ ਭੇਣ ਆ ਗਈ ਭੇਣ ਦਾ ਇਸਤਕਬਾਲ ਕਰੇਂਦਾ ਬੀਬੀ ਦੀ ਵਨ ਕਰ ਇਸਤਕਬਾਲ ਹੁੰਦਾ ਹੇ ਜੋ ਸਹੀ ਅੱਜ ਹੋਵਿਆ ਮੇਰਾ ਗਾਜ਼ੀ ਮੇਰਾ ਇਸਤਕਬਾਲ ਇੱਥੇ ਵਿਆ ਵਾਹ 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 ਯਾਰ ਬੜੇ ਸੋਹਣੇ ਆ ਸੁਣ ਬਾਣੀ ਵਸਦੇ ਰਹਾ ਮੈਨੂੰ ਤੁਸੀਂ ਸਾਰੇ ਵਸਦੇ ਰਹੋ ਸੱਤ ਕਦਮਾਂ ਦਾ ਸਈਆ ਦਾ ਫਾਸਲਾ ਹੈ ਭੇਣ ਭੇਰਾ ਸਾਹਮਣੇ ਭੇਣੀ ਬੈਠੀ ਨੇ ਇਸ ਤਬਰ ਦੇ ਸਲਾਮਤ ਹੋਣੇ ਹਜ਼ਾਰ ਮੀਲ ਤੇ ਭੇਰਾ ਤੇ ਕੋਈ ਔਖਾ ਵੇਲਾ ਆਵੇ ਭੇਣੀ ਕੋ ਪਤਾ ਲੱਗ ਪੈਂਦੀ ਕੂੜ ਮਾਰੀ ਖਾਣਾ ਤੁਹਾਡੇ ਘਰਾਂ 'ਚ ਭੇਣੀ ਕੋਈ ਨਹੀਂ ਅੱਲਾ ਨਾ ਕਰੇ ਕੋਈ ਦੁੱਖਾ ਆ ਵਾਂ ਨਾ ਬਾਅਦ 'ਚ ਭੇਣੀ ਆਦੀ ਹੈ ਜਿਵੇਂ ਟੁੱਟਦਾ ਵੱਧਦਾ ਹੀ ਲੱਗਦਾ ਹੈ ਪਚਦਾ ਨਹੀਂ ਸੱਚੇ ਯਾਰ ਸੱਤ ਕਦਮਾਂ ਦਾ ਫਾਸਲਾ ਹੈ ਦਈ ਆਦੀ ਦੋ ਮਿੰਟ ਰੁੱਖ ਮੁਸਾਫਿਰ ਬੈਠੇ ਬੀਵੀ ਆਦੀ ਛੇਰਾ ਕਰਦੇ ਮੈਂ ਬਿਸਮਿਲ੍ਲਾ ਕਰਾਈ ਦਾਈ ਸਾਹਮਣੇ ਸਲਾਮ ਅਲੈਕਾ ਸਲਾਮ ਕਿੱਥੇ ਰੋਣਾ ਰਾਤ ਗਰੀਬ ਆਦੇ ਸ਼ਾਮ ਸਜਣ ਕੁਹਾਈ ਵਧਾ ਗਰੀਬ ਆਦੇ ਕੋਈ ਕੁਹਾਈ ਵਧਾ ਜਾ ਛੁੜੇ ਨੇ ਗਰੀਬ ਅਦੇ ਅੱਲਾਹ ਦੀ ਜ਼ਮੀਨ ਤੇ ਬੈਠਾ ਕਿਉਂ ਉੱਠੇ ਨਹੀਂ ਸਾਰੀ ਮੁਰਸ਼ਦਾਦੀ ਪਈ ਆਉਂਦੀ ਹੈ ਪਰਦਾਦਾਰ ਬਹੁ ਵੱਡੀ ਹੈ ਗਰੀਬ ਅਦੇ ਪਰਦੇ ਕੋ ਤਾਂ ਮੈਂ ਰੱਥ ਵਧਾ ਲਾਉਂਦਾ ਸੱਜਣਾ ਦੀ ਮੌਤ ਦਾ ਮੁੱਕਾ ਆਇਆ ਨਾ ਉੱਠ ਸਕਦਾ ਵਾਲਾਂ ਦਾ ਪਰਦਾ ਬਣੇ ਨਾ ਬੀਬੀ ਕੁਆ ਗੁਜ਼ਰ ਕਰ ਬਣੇ ਮੁਸਾਫਿਰ ਉਹ ਪਈ ਆਉਂਦੀ ਹੈ ਜਿਹਦੀ ਡਾਰੀ ਦਾ ਜਨਾਜ਼ਾ ਹੀ ਰਾਤੀ ਚਵਾਹਾ ਗਰੀਬ ਅਦੇ ਸਾਰੇ ਜਨਾਜ਼ੇ ਵੀ ਰਾਤੀ ਚਵੀਂਦੇ ਚੁੱਪ ਬੈਠੇ ਵਾਲਾ ਬੀਬੀ ਅਜੀਬ ਮੁਸਾਫਿਰ ਅੱਖੀ ਚ ਖੂਨ ਹੈ ਜ਼ਿਕਰ ਗਵਾਏ ਮੇਰੀ ਸੈਣ ਦੇ ਦੋਵੇਂ ਹੱਥ ਥਾਈ ਅੱਖੀ ਚੋਂ ਰੱਤ ਵਜ੍ਹਾ ਕੇ ਦੱਸਿਆ ਗੈਰਤ ਦਾ ਮਰੀਜ਼ ਆਦੇ 90,000 ਰੁਪਏ ਹਜ਼ਾਰ ਦੇ ਮਜ ਮਜ ਬਗੈਰ ਬੁਰਕੇ ਦੇ ਮਹਿਮਾ ਟੁਰਦੀ ਦਿੱਤੀ ਹੈ ਮੇਰਾ ਜਿਗਰ ਫਸਕੀ ਹੈ ਬਾਂਦੀ ਬਾਂਦੀ ਮਿੱਟੀ 'ਤੇ ਬਹਿ ਗਿਆ ਦੀ ਦੁਆ ਮੰਗ ਸ਼ਾਲਾ ਖੈਰ ਹੋਵੇ ਮਿਜ਼ਾਜ ਮੇਰੇ ਸਜਾਦ ਆਲੈ ਨਾ ਬੀਬੀ ਅੱਲਾ ਮਾਨ ਕਰ ਤੇਰੇ ਜਵਾਨ ਨੇ ਬੁਢੜੇ ਬੀਬੀ ਇਹ ਫਿਰਾ ਕੁਹਾਈ ਵੱਧ ਬੀਬੀ ਆਦੀ ਫਿਰਾ ਹੀ ਕੁਹਾਈ ਵੱਧ ਬੀਬੀ ਆਦੇ ਸੋਹਣਾ ਹੀ ਬਹੁ ਆਈ ਬੀਬੀ ਆਦੀ ਦਈ ਅੰਮਾ ਹੋਸ ਸੋਹਣਾ ਮੇਰੇ ਜੀਆਂ ਨਹੀਂ
ایک تکلیف نہ دوں اسا ولہ ماروں بھین پرلے پاس بھرا سرچایا ٹور سناتی بھاویں جو امام ائی تلیاں مٹی تے آ لگیاں پھر سخت ڈھا نکس کے کربلا دے پاسے منہ کر کے دے اکبر بھین آ گئی وی جوانی راج مانو بھائی پت بھین دے پاسے دے کیا دے بیٹھن آرام نال ٹور کوئی نہیں آیا اندھیرا ہی بابا سارے پردہ دار تعظیمان اٹھے چپ کر گئے عزت دار کو عزت دار دی عزت دا پتہ ہوندا تیرا پہلا امام فرمایا جاندا ظرف چیک کرنا ہو عزت کر عزت دا جواب عزت چ دے وے تے عزت دار اے تیری عزت کو خوشامد سمجھے تے رذیل اے ہتھ ہی دکھنے میں آخ عزت داراں کو پتہ ہوں عزت دار دی عزت دار حسین دی دھی یہ سارے پردہ دار اٹھی کھڑے مسافر شام بھائی کوشش کی تھی اٹھی نہ سکے پر ایک الحت من کے دی بی بی تسا نہ اٹھی جو تورے تے تازیمہ معافین بی بی ادی مجبوری ہے جائے لے توں سامنے آویں اٹھنا پوندا ہے دائی دے گل بھائی پا کے دی دعا مانگی بی بی پھپھی آلی نہ ہوئے اس دے زمانے اٹھ دی آئی میں ہاتھ چن دیا میں نہ اٹھے کروا دی ماں دی شکل آلی جو ہے جی سید جی جی تورے تو وڈی بی بی کون ہے سلاور کافلہ کون ہے سردار کافلہ کون ہے میں نہ اٹھے داواں ڈالا ڈھکو چاچا مقبول ڈھکو زندگی دراز ہوئے بزرگ ذاکر حسین دے اوندا لفظ ہے ہر کا اشارہ کیتا مسافر شام دو سامنے آ بیٹھی ہے ڈالا ڈھکو آدھا راندا ہے پھپی دے پاس دے کے دی سچے سردار تو سو جی میں آدھا راندا سن گھن سو بی بی جواب دے کے دی داہی دی پیشی تک ہم اوئے لے تے سردار ہم جڑا غازی زین جے جے لے لتھے کیڈن ہول گئیاں واہ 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 بسم اللہ کرم اللہ سلاور قافلہ تساں بی بی ادیم میں اکبر دی بھین ادیم میں تورے نال لو گلاں کراں تے تساں میں کو جواب دیسو بی بی ادی آئی تے تیرے نال گلاں کراں ملتان دا مومن ہو پھپھی نہ لو گالیں کیتی نے سن گن سے جڑے نیندر بیٹھے ہو سنبھال بو اپنے آپ بہو وڈی عبادت غریب حسین دا رومنا معصوم فرمند نہیں جڑا عالم برزخ ہے ایندا سامان گھن کے آویں قبر وچ عالم برزخ قبر والا سفر معصوم آندا میں شریف تیری اساں شفاعت کرے سوں پاسے نالو ایک بڈی ہوئی کوہ کاندی ہے میرے پوتر دا رومن والا گھبراویں نہیں قبر جی میں تیری شافیا بنساں صدقے تھی واہ کیا بات ہے بھائی بابا تھوڑا جی آواز زیادہ کر لے جوانی ہوئی بسم اللہ کرا سید ماتمی کوشش میں کریں نہ دو چار آسواں دا اضافہ ہوئے میرے حصے دی مجلس ہو گئی اکرما اور کیا دیا بی بی تو پہ آ گیا میری سین کوئی جواب دیتا ہے اکبر دی بہن نہیں سنا آج یہ بی بی میرا میلا چولا نہ دیکھ میرا میرا برقع نہ دیکھ میں بادشاہ حسین دی دھیا ملتان والے جڑا حسین دا نام ہے دھی علی دی کدی ہٹے کے اٹھی ہے گل چ بھائی پا کے دی وات دسا بادشاہ حسین جڑے چٹیاں ڈاہریاں لے بیٹھے دا سونا نا کئی دفعہ پوچھس بادشاہ حسین بی بی ادی میں دسیں دی بیٹھی شام اکبر دی بھین ادی کیوں گئی آویں بی بی ادی رسیاں پا کے اکبر دی بھین ادی تہاڈا جرم بی بی ادی بے جرم رشتہ دار کوئی نہ نہیں بی بی آدھی ڈھیر آئے نہ کربلا
ਅਕਬਰ ਦੀ ਭੈਣ ਆਦੀ ਪੁੱਛ ਸਕਦੀਆਂ ਤੇਰਾ ਕੌਣ ਮਾਰਾ ਦੀ ਮੋਇਆ ਕੁਮਾਰਾ ਨਹੀਂ ਮੇਰੇ ਬਛੜੇ ਮਾਰੇ ਭਤੀਜੇ ਮਾਰੇ ਭਾਜੇ ਮਾਰੇ ਮਹਿਮਾਨ ਮਾਰੇ ਜਵਾਨ ਮਾਰੇ ਨਾਗਾਨ ਮਾਰੇ ਮੇਰੇ ਭਰਾ ਭਾਈ ਜੀ ਜਿਹੜਾ ਭਰਾਵਾਂ ਦਾ ਨਾਮ ਹੈ ਅਕਬਰ ਦੀ ਭੈਣ ਤੜਪ ਕੇ ਉੱਠੀ ਖੜੀ ਹੈ ਆਦੀ ਬੀਬੀ ਜਿਹੜਾ ਤਕੜਾ ਜੀ ਲਈ ਫਿਰਾ ਕੁਛ ਨਹੀਂ ਆਪ ਜੀ ਦੀ ਵਾਲੀ ਅਜੀ ਧੀ ਤਾਨਨ ਨੇ ਫਿਰਾਵਾਂ ਮਈਆਂ ਭੇਰੀ ਦੀ ਅੱਖ ਸਾਫ ਲਿਖਵੈਂਦੀ ਰਾਂਦੀ ਏ ਤੇਰਾ ਚਾਲੀ ਘਰ ਦਾ ਦਰ ਬੰਦ ਹੋ ਗਏ ਤੂੰ ਹੀ ਤਾਂ ਜੀਂਦੀ ਏ ਅਜੀ ਬੀਬੀ ਚਾਂਦ ਜੀਂਦੀ ਆ ਮੇਰਾ ਅਕਬਰ ਵਰਸੀ ਫਿਰਾ ਦਾ ਪੱਲੂ ਬਣੇ ਸਾ ਮੇਰੀ ਸਹਿਲ ਦਾ ਮੁਹ ਕਰ ਬਲਾ ਤਾਂ ਫਿਰ ਗਿਆ ਦੀ ਆਵੀ ਆ ਜਾ ਫੇਰ ਪੱਲੂ ਦੀ ਅੱਤ ਜੀਓ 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 ਚਲੋ ਬਈ ਇੱਕ ਜੁਮਲਾ ਹੋਰ ਪੜੋ ਖਾਈ ਜਿੱਥਾ ਚਾਚੀ ਬੈਠੀ ਆ ਬਾਬਾ ਚਾਚੀ ਅੰਧੇਰ ਸਵਾਲ ਕਰੋ ਸੈਦ ਕਿਹੜੀ ਚਾਚੀ ਫਜ਼ਲ ਦੀ ਮਾਂ ਅਲਮਾਲੇ ਦਾ ਪਾਓ ਘਰਮ ਸਾਹਮਣੇ ਆਈ ਬੀਬੀ ਮੇਰਾ ਸਲਾਮ ਮੇਰਾ ਸਲਾਮ ਤੇਰਾ ਕੌਣ ਮਾਰਾ ਧੀ ਮਾਸ਼ਕੀ ਕਰਬਲਾ ਦੇ ਪਾਸੇ ਮੋਹ ਕਰਕੇ ਜੀ ਦੁਆ ਮੰਗ ਸ਼ਾਲਾ ਮਸੂਮਾ ਦੇ ਮਾਸ਼ਕੀ ਤੋਂ ਖੈਰ ਹੋਵੇ ਵਾਹ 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 ਚਲੋ ਇੱਕ ਜੁਮਲਾ ਵੀ ਆਪਣੂ ਪੈਸੇ ਚੁਰੀ ਜਿੱਦਾਂ ਅਸਰਾਂ ਦੀ ਮਾਂ ਭਾਈ ਅਸਰ ਦਾ ਚੋਲਾ ਚਾਕ ਧੁੱਪ ਤੇ ਬੈਠੇ ਰਹਿੰਦੇ ਹੈ ਇਹਨੂੰ ਧੀ ਚੁਰੀ ਉਹਨੂੰ ਮਾਂ ਤਲੀ ਟੇਕ ਉੱਠੀ ਹੈ ਕਰਬਲਾ ਦੇ ਪਸੜੇ ਕਹਿੰਦੀ ਅਸਰ ਜੀਓ ਅੱਲਾ ਭਾਵੇਂ ਜੀਓ ਸਾਹਮਣੇ ਆਈ ਬੀਬੀ ਮੇਰਾ ਸਲਾਮ ਮੇਰਾ ਸਲਾਮ ਤੁਹਾਡਾ ਕੌਣ ਮਾਵਰਾ ਬੀਬੀ ਆਦੀ ਬੱਚਾ ਗੁੜ ਨਹੀਂ ਮੇਰਾ ਬਖਤ ਕੀ ਆ ਮੇਰਾ ਤਖਤ ਕੀ ਆ ਮੇਰੇ ਬਛੜੇ ਨੂੰ ਇੱਕ ਨਹੀਂ ਹੈ ਤ੍ਰੈ ਦਫ਼ਾ ਕੁੱਠਾ ਨੇ ਮੇਰੀ ਧੀ ਮੈਨੂੰ ਅਲੀ ਅਕਬਰ ਫਿਰਾ ਮਿਲੇ ਮੈਨੂੰ ਚਾਚੇ ਮਿਲੇ ਵਾਕਾ ਦੀ ਡਾਡੀ ਵਰ ਜੁਲੂ ਹੈ ਸਾਰੀਆਂ ਪੁੱਠ ਨਹੀਂ ਰੱਖਦੀਆਂ ਵਾਹ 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 ਯਾਰ ਜਿਗਰ ਤੇ ਹੱਥ ਰੱਖੇ ਅਗਲੇ ਡੂ ਲਵ ਸੁਣ ਅਕਬਰ ਦੀ ਭੇਂ ਰੋਂਦੀ ਵੱਲ ਭਾਈ 5 ਸਾਲ ਦਾ ਸਾਹਮਣੇ ਭਾਈ ਜੀ ਮੇਰੇ ਪੰਜਵੇਂ ਇਮਾਮ ਮੁਹੰਮਦ ਦੇ ਬਾਕਰ ਦਾ ਡਾਡੀ ਆਲੀਆ ਦੇ ਕਦਮਾਂ ਤੇ ਹੱਥ ਲਾ ਕੇ ਦੇ ਡਾਡੀ ਚੋਖਾ ਰੂਆ ਮੜਾਈ ਰੋਂਦੀ ਹੋਈ ਵੱਲੀ ਵੈਂਦੀ ਏ ਬੀਬੀ ਆਦੀ ਸੋਹਣਾ ਬਛੜਾ ਬੈਠਾ ਕਿਵੇਂ ਬਣ ਫੁੱਫੀ ਬਘੇਲਾ ਮੁਲਤਾਨਾ ਦੇ ਬਾਕਰੀ ਮਾਮਾ ਕੇ ਫੁੱਫੀ ਦੇ ਪੁਰਖੇ ਚ ਹੱਥ ਪਾਏ ਮਾਇਆ ਦਰਾਂਗਾ ਨਾ ਕਰਬਲਾ ਹੈ ਨਾ ਕੂਫਾ ਨਾ ਸ਼ਾਮ ਆਈ ਮਦੀਨਾ ਹਾਟ ਅਕਬਰ ਦੀ ਭੇਣ ਦਾ ਦਮਨਾ ਬੀਬੀ ਆਦੀ ਕੌਣ ਪੁਰਖੇ ਕੁਆਥਣਾ ਵਾਲਾ ਸੁਨਿਆਣ ਮੈਂ ਗਾਜ਼ੀ ਦੀ ਫਤਰੀਆ ਅਕਲ ਮਾਰ ਗਿਆ ਦੇ ਛਿਣਕਣ ਨੇ ਮੇਰੋ ਨੇਖ ਮੈਂ ਮੁਹੰਮਦ ਬਾਕਰ